बिस्मिल्लाहिर्रहमानिर्रहीम। तमाम मेरे भैन भाइयों ਨੂੰ ਮੇਰੀ ਤਰਫੋਂ ਅਸਲਾਮ ਵਾਲੇਕੁਮ। ਦੋਸਤੋ ਸਰਦੀਆਂ ਹੋਵਣ ਤੇ ਪੰਜਾਬ ਵਿੱਚ ਖਾ ਉਹ ਪਾਕਿਸਤਾਨ ਦਾ ਪੰਜਾਬ ਹੈ ਜਾਂ ਇੰਡੀਆ ਦਾ, ਹਰ ਘਰ 'ਚ ਸਾਗ ਬਣਾਇਆ ਜਾਂਦਾ ਹੈ ਅਤੇ ਬੜੇ ਸ਼ੌਕ ਨਾਲ ਖਾਇਆ ਜਾਂਦਾ ਹੈ। ਸਾਗ ਬਣਾਉਣਾ ਕਾਫੀ ਮਿਹਨਤ ਵਾਲਾ ਕੰਮ ਹੈ, ਲੇਕਿਨ ਅੱਜ ਮੈਂ ਤੁਹਾਨੂੰ ਇੱਕ ਖਾਸ ਤਰੀਕਾ ਦੱਸਾਂਗਾ ਕਿ ਤੁਸੀਂ ਬੜੀ ਆਸਾਨੀ ਨਾਲ ਝਟਪਟ ਬਣਾ ਸਕਦੇ ਹੋ। ਇਹ ਦੇਖੋ ਜੀ, ਤਾਜ਼ਾ ਗੰਦਲਾਂ ਦਾ ਸਾਗ। ਇਹ ਲਾਹੌਰ ਦੇ ਕਰੀਬ ਇੱਕ ਪਿੰਡ ਹੈਗਾ, ਉੱਥੇ ਮੇਰਾ ਜਿਗਰੀ ਦੋਸਤ ਰਹਿੰਦਾ ਹੈ, ਉਹ ਮੇਰੇ ਵਾਸਤੇ ਲੈ ਕੇ ਆਇਆ। ਤਕਰੀਬਨ 8-10 ਕਿਲੋ ਸਾਗ ਸੀ ਅਤੇ ਇਹ 5 ਕਿਲੋ ਪਾਲਕ ਹੈਗੀ, ਇਹ ਮੈਂ ਮੰਡੀਓ ਲੈ ਕੇ ਆਇਆ। 150 ਰੁਪਏ ਦੀ ਥੜੀ ਲੱਗੀ ਸੀ ਅਤੇ ਮੈਂ ਪੂਰੀ ਥੜੀ ਯਾਨੀ 5 ਕਿਲੋ ਲੈ ਆਇਆ। ਅਤੇ ਹੁਣ ਸਭ ਤੋਂ ਪਹਿਲੇ ਬੇਗਮ ਨੇ ਸਾਰਾ ਸਾਗ ਕੱਟਿਆ ਬੜੀ ਮਿਹਨਤ ਨਾਲ। ਸਾਗ ਕੱਟਣ 'ਤੇ ਵੀ ਬੜੀ ਮਿਹਨਤ ਲੱਗਦੀ ਹੈ ਅਤੇ ਉਹਨੂੰ ਬੜੀ ਅੱਛੀ ਤਰ੍ਹਾਂ 3-4 ਦਫਾ ਧੋਤਾ। ਪੂਰੀ ਜਿਹੜੀ ਇੱਕ ਟੈਂਕੀ ਪਾਣੀ ਦੀ ਸੀ ਉਹ ਖਾਲੀ ਕਰ ਦਿੱਤੀ, ਕਿਉਂਕਿ ਇਸ 'ਚ ਬੜੀ ਰੇਤ ਸੀ ਅਤੇ ਉਹ ਵਹਿਮ ਵੀ ਬਹੁਤ ਕਰਦੀ ਹੈ। ਅਤੇ ਉਹਨੇ ਇਹਨੂੰ 3-4 ਦਫਾ ਬੜੀ ਅੱਛੀ ਤਰ੍ਹਾਂ ਧੋ ਲਿਆ। ਪਾਲਕ ਸਿਹਤ ਵਾਸਤੇ ਬੜੀ ਅੱਛੀ ਹੁੰਦੀ ਹੈ। ਅੱਜ ਕੱਲ੍ਹ ਡਾਕਟਰ ਅਤੇ ਹਕੀਮ ਇਹੀ ਕਹਿੰਦੇ ਨੇ ਕਿ ਸਬਜ਼ ਪੱਤੇ ਵਾਲੀ ਸਬਜ਼ੀਆਂ ਜ਼ਰੂਰ ਖਾਇਆ ਕਰੋ। ਅਤੇ ਦੋਸਤੋ, ਇਹ ਜਿਹੜਾ ਤੁਸੀਂ ਗਰਮ ਪਾਣੀ ਹਮੇਸ਼ਾ ਇਸਤੇਮਾਲ ਕਰਨਾ, ਪਾਣੀ ਗਰਮ ਹੋਣਾ ਚਾਹੀਦਾ। ਪਹਿਲੇ ਗਰਮ ਕਰ ਲੈਣਾ, ਵਰਨਾ ਸਾਗ ਦਾ ਜਿਹੜਾ ਜ਼ਾਇਕਾ ਸਹੀ ਨਹੀਂ ਬਣੇਗਾ। ਠੀਕ ਹੈ, ਇਹ ਖਾਸ ਕਰ ਸਾਗ ਜਿਹੜੀਆਂ ਔਰਤਾਂ ਮਾਂ ਬਣਨ ਵਾਲੀਆਂ ਹੁੰਦੀਆਂ ਨੇ ਉਹਨਾਂ ਵਾਸਤੇ ਬਹੁਤ ਹੀ ਫਾਇਦੇਮੰਦ ਹੈ। ਇਸ 'ਚ ਆਇਰਨ ਹੁੰਦਾ। ਬਾਕੀ ਹਰ ਬੱਚੇ ਜਵਾਨ ਵਾਸਤੇ ਸਾਗ ਬੜਾ ਅੱਛਾ ਹੁੰਦਾ ਅਤੇ ਸਰਦੀਆਂ 'ਚ ਜ਼ਰੂਰ ਖਾਧਾ ਕਰੋ। ਇਹ ਅੱਲਾਹ ਤਾਲਾ ਦੀ ਇੱਕ ਨਿਅਮਤ ਹੈਗੀ ਅਤੇ ਸਰਦੀਆਂ 'ਚ ਖਾ ਕੇ ਤੁਸੀਂ ਆਪਣੀ ਜਾਨ ਔਰ ਸਿਹਤ ਬਣਾ ਸਕਦੇ ਹੋ। ਇਹ 1 ਘੰਟਾ ਹੋ ਗਿਆ ਜੀ ਅਤੇ ਉਸ ਤੋਂ ਬਾਅਦ ਇਹ ਪਾਣੀ ਬੇਗਮ ਨੇ ਗਿਰਾ ਦਿੱਤਾ। ਮੈਂ ਉਹਨੂੰ ਕਿਹਾ ਕਿ ਜ਼ਾਇਕਾ ਇਹਦਾ ਸਾਰਾ ਜ਼ਾਇਆ ਹੋ ਜਾਏਗਾ, ਫੋਗ ਰਹਿ ਜਾਏਗਾ, ਅਤੇ ਉਹ ਕਹਿ ਰਹੀ ਸੀ ਨਹੀਂ, ਇਹ ਪਾਣੀ ਕੜਵਾ ਹੁੰਦਾ ਹੈ, ਇਹ ਨਾ ਗਿਰਾਇਆ ਜਾਏ ਅਤੇ ਸਾਗ ਜਿਹੜਾ ਬਹੁਤ ਕੜਵਾ ਬਣਦਾ ਹੈ। ਉਹਨੇ ਸਾਰਾ ਪਾਣੀ ਨਹੀਂ ਗਿਰਾਇਆ, ਥੋੜ੍ਹਾ ਜਿਹਾ ਹੈ ਇਸ 'ਚ, ਔਰ ਇਹਨੂੰ ਨਿਚੋੜਿਆ ਵੀ ਨਹੀਂ ਹੈ। ਅਤੇ ਥੋੜ੍ਹਾ ਮਜ਼ੀਦ ਹੋਰ ਗਰਮ ਪਾਣੀ ਉਹਨੇ ਵਿੱਚ ਪਾ ਦਿੱਤਾ, ਕਿਉਂਕਿ ਅਜੇ ਪਾਲਕ ਜਿਹੜੀ ਉਹ ਇਸੇ ਪਾਣੀ ਹੈ ਅਤੇ ਪਾਲਕ ਨੇ ਵੀ ਗਲਣਾ ਹੈਗਾ। ਅਤੇ ਪਾਲਕ ਵੀ ਬੇਗਮ ਨੇ ਬੜੀ ਮਿਹਨਤ ਨਾਲ ਕੱਟੀ ਹੈ ਅਤੇ ਇਹਨੂੰ ਵੀ 3-4 ਦਫਾ ਉਹਨੇ ਅੱਛੀ ਤਰ੍ਹਾਂ ਧੋ ਲਿਆ ਸੀ, ਕਿਉਂਕਿ ਇਸ 'ਚ ਰੇਤ ਬਹੁਤ ਜ਼ਿਆਦਾ ਹੁੰਦੀ, ਕਿਉਂਕਿ ਇਹ ਜੜ੍ਹਾਂ ਸਮੇਤ ਉਹ ਪੁੱਟ ਲੈਂਦੇ ਨੇ ਅਤੇ ਸਾਰੀ ਜ਼ਮੀਨ ਦੀ ਜਿਹੜੀ ਰੇਤ ਹੁੰਦੀ ਉਹ ਜੜ੍ਹਾਂ ਨਾਲ ਹੁੰਦੀ ਹੈ। ਅਤੇ ਵਰਨਾ ਅਗਰ ਤੁਸੀਂ ਨਹੀਂ ਸਾਫ਼ ਕਰੋਗੇ ਤਾਂ ਸਾਰੀ ਰੇਤ ਇਸਦੇ ਵਿੱਚ ਸਾਗ ਵਿੱਚ ਆਏਗੀ, ਤੁਹਾਡੀ ਮਿਹਨਤ ਜ਼ਾਇਆ ਹੋ ਜਾਏਗੀ। ਠੀਕ ਹੈ, ਅਤੇ ਇਹ ਹੁਣ ਇਸੇ ਦੇਸ਼ ਕੇ ਸਾਰਾ ਬੇਗਮ ਨੇ ਜ਼ਿੱਦ ਕਰਕੇ ਪਕਾਇਆ ਅਤੇ ਇਹ ਦੇਖੋ ਸਾਰਾ ਸਾਗ ਅਤੇ ਜਿਹੜਾ ਪਾਲਕ ਹੈ ਉਸੇ 'ਚ ਆ ਗਿਆ। ਅਤੇ ਹੁਣ ਨਮਕ ਪਾ ਦਿੱਤਾ। ਨਮਕ ਤੁਸੀਂ ਆਪਣੇ ਟੇਸਟ ਨਾਲ ਹਿਸਾਬ ਨਾਲ ਪਾਉਣਾ, ਅਤੇ ਜਿਹੜੀ ਹਰੀ ਮਿਰਚਾਂ ਉਹ ਵੀ ਤੁਸੀਂ ਆਪਣੇ ਹਿਸਾਬ ਨਾਲ ਪਾਉਣੀਆਂ ਨੇ, ਕਿਤਨੀ ਤੁਸੀਂ ਖਾ ਸਕਦੇ ਹੋ, ਕਿਉਂਕਿ ਬਹੁਤ ਜ਼ਿਆਦਾ ਕੜਵੀ ਹੁੰਦੀ ਅਤੇ ਬੱਚੇ ਜ਼ਿਆਦਾ ਪਸੰਦ ਨਹੀਂ ਕਰਦੇ। ਅਤੇ ਇਹਨੂੰ ਹੁਣ 2 ਘੰਟੇ ਇਹਨੂੰ ਪਕਾਉਣਾ ਹੈ ਤਕਰੀਬਨ, ਪਾਣੀ ਤਾਂ ਕਿ ਖੁਸ਼ਕ ਹੋ ਜਾਏ। ਦੇਖ ਰਹੇ ਹੋ ਕਿ 2 ਘੰਟੇ ਬਾਅਦ ਇਹ ਪਾਣੀ ਖੁਸ਼ਕ ਹੋ ਗਿਆ, ਸਾਗ ਅੱਛੀ ਤਰ੍ਹਾਂ ਗਲ ਗਿਆ। ਅਤੇ ਹੁਣ ਉਹ ਜਿਹੜਾ ਰਾਜ਼ ਹੈਗਾ ਕਿ ਕਿਸ ਤਰ੍ਹਾਂ ਝਟਪਟ ਤੁਸੀਂ ਜਿਹੜਾ ਸਾਗ ਨੂੰ ਨਾ ਘੋਟਾ ਲਾਉਣ ਦੀ ਜ਼ਰੂਰਤ ਨਹੀਂ ਹੈਗੀ। ਇਹ ਚੋਪਰ ਹੈਗਾ, ਇਹ ਚੋਪਰ ਮੇਰਾ ਭਾਂਜਾ ਬਹਿਰੀਨ 'ਚ ਹੁੰਦਾ ਹੈ ਅਤੇ ਉਹਨੇ ਮੈਨੂੰ ਨਾ ਇਹ ਗਿਫਟ ਦਿੱਤਾ ਸੀ। ਅਤੇ ਇਹ ਦੇਖੋ ਜੀ, ਜਿਹੜਾ ਕੰਮ ਸਾਡੀਆਂ ਮਾਵਾਂ ਭੈਣਾਂ ਪਹਿਲੇ 3-3 4-4 ਘੰਟੇ ਕਰਦੀਆਂ ਸਨ, ਇਹ 5 ਸੈਕਿੰਡ 'ਚ ਹੋ ਗਿਆ। ਇਹ ਦੇਖੋ, ਇਹ ਗੋਟਾ ਲਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਅਤੇ ਇਹ ਦੇਖੋ ਬਿਲਕੁਲ ਝਟਪਟ ਸਿਰਫ 5 ਸੈਕਿੰਡ, 5 ਤੋਂ 10 ਸੈਕਿੰਡ ਵਿੱਚ ਸਾਗ ਜਿਹੜਾ ਇਹ ਉਹ ਘੋਟਣ ਵਾਲਾ ਕੰਮ ਹੋ ਜਾਂਦਾ ਹੈ। ਇਹ ਬਿਲਕੁਲ ਬਿਹਤਰੀਨ ਹੋ ਗਿਆ। ਅਤੇ ਹੁਣ ਇਹ ਆਖਰੀ ਸਟੇਜ ਹੈ ਜੀ। ਇਹ ਜੀ ਲਸਣ ਪਾ ਦਿੱਤਾ ਕੱਟ ਕੇ। ਅਤੇ ਸੱਚੀ ਗੱਲ ਹੈ ਜੀ, ਇਹ ਡਾਲਡਾ ਘੀ ਹੈ, ਕੋਈ ਦੇਸੀ ਘੀ ਨਹੀਂ ਹੈਗਾ। ਹੁਣ ਉਹ ਪਿੰਡ ਥਾਂ ਅਤੇ ਉਹ ਮਾਵਾਂ ਤਾਂ ਰਹੀਆਂ ਨਹੀਂ ਜਿਨ੍ਹਾਂ ਨੇ ਮੱਝਾਂ ਅਤੇ ਗਾਵਾਂ ਰੱਖੀਆਂ ਹੁੰਦੀਆਂ ਸਨ ਅਤੇ ਦੇਸੀ ਘੀ ਹੁੰਦਾ ਸੀ। ਹੁਣ ਇੱਥੇ ਲਾਹੌਰ ਕਿੱਥੇ ਦੇਸੀ ਘੀ ਮਿਲਦਾ, ਅਤੇ ਡਾਲਡਾ ਘੀ 'ਤੇ ਅਸੀਂ ਗੁਜ਼ਾਰਾ ਕਰ ਰਹੇ ਹਾਂ। ਖੈਰ, ਇਸ 'ਚ ਤੁਸੀਂ ਲਸਣ ਤੋਂ ਇਲਾਵਾ ਟਮਾਟਰ, ਪਿਆਜ਼, ਜਿਸ ਤਰ੍ਹਾਂ ਆਮ ਹਾਂਡੀ ਬਣਾਉਂਦੇ ਉਹ ਵੀ ਪਾ ਸਕਦੇ ਹੋ, ਹੋਰ ਜ਼ਾਇਕਾ ਬਣ ਜਾਏਗਾ। ਇਹ ਬੇਗਮ ਜੀ 7 ਰੋਟੀਆਂ ਬਣਾ ਰਹੀ ਹੈ। ਮੈਂ ਇਹਨੂੰ ਕਿਹਾ ਸੀ ਕਿ ਮਕਈ ਦੀ ਰੋਟੀ ਬਣਾ ਲਓ, ਲੇਕਿਨ ਉਹਨੇ ਬੜੇ ਗੁੱਸੇ ਨਾਲ ਦੇਖਿਆ ਕਿ ਮੈਂ ਸੁਬਹ ਦੀ ਸਾਗ ਬਣਾ ਰਹੀ ਹਾਂ, ਬਹੁਤ ਥੱਕ ਗਈ ਹਾਂ, ਅਤੇ ਬਾਅਦ ਵਿੱਚ ਕਿਤੋਂ ਮਕਈ ਦੀ ਰੋਟੀ ਬਣਾ ਲਈ। ਲੇਕਿਨ ਇਹ ਉਹਨੇ ਬੜੇ ਮਜ਼ੇਦਾਰ ਚਪਾਤੀ ਬਣਾਈ ਮੇਰੇ ਵਾਸਤੇ, ਫੁਲਕੇ ਬਣਾਏ ਨੇ, ਅਤੇ ਇਹ ਉਹਨੇ ਆਪਣੇ ਵਾਸਤੇ ਬਣਾਏ ਨੇ ਜੀ ਚਾਵਲ ਉਬਾਲ ਕੇ। ਉਹ ਇਸ 'ਤੇ ਸਾਗ ਪਾ ਕੇ ਖਾਏਗੀ। ਅਤੇ ਇਹ ਵੀ ਚਾਵਲ ਅਤੇ ਸਾਗ ਲੋਕ ਬੜੇ ਸ਼ੌਕ ਨਾਲ ਖਾਂਦੇ ਨੇ। ਖੈਰ, ਮੈਂ ਤਾਂ ਰੋਟੀ ਨਾਲ ਖਾਵਾਂਗਾ।
ਔਰ ਗਰਮਾ ਗਰਮ ਰੋਟੀ ਬਣ ਰਹੀ ਹੈ ਅਤੇ ਨਾਲ ਇਹ ਦੇਖ ਰਹੇ ਹੋ ਸਾਗ ਵੀ ਬਣ ਗਿਆ ਅਤੇ ਗਰਮਾ ਗਰਮ ਬੇਗਮ ਰੋਟੀ ਬਣਾ ਰਹੀ ਹੈ ਅਤੇ ਇਨਸ਼ਾਅੱਲਾ ਫਿਰ ਕਿਤੋਂ ਮਕਈ ਦੀ ਰੋਟੀ ਵੀ ਬਣਾਵਾਂਗੇ। ਅਤੇ ਅੱਜ ਕਿਉਂਕਿ ਟਾਈਮ ਨਹੀਂ ਸੀ, ਸਾਰਾ ਦਿਨ ਸਾਗ ਬਣਾਉਣੇ 'ਚ ਹੀ ਗੁਜ਼ਰ ਗਿਆ ਅਤੇ ਇਹ ਅੱਲਾ ਅੱਲਾ ਕਰਕੇ ਇਹ ਦੇਖੋ ਜੀ ਪੂਰੇ ਮਹੀਨੇ ਦਾ ਇਹ ਸਾਗ ਇਕੱਠਾ ਬਣਾ ਲਿਆ। ਇਹ ਛਾਪਰਾਂ 'ਚ ਪਾ ਲਿਆ। ਇਹ ਤਕਰੀਬਨ 1.5 ਤੋਂ 2 ਕਿਲੋ ਦਾ ਇੱਕ ਛਾਪਰ ਹੈਗਾ। ਇਹ ਜਦੋਂ ਵੀ ਦਿਲ ਕੀਤਾ ਤਾਂ ਆਰਾਮ ਨਾਲ ਕੱਢਿਆ ਅਤੇ ਤੜਕਾ ਲਾਇਆ ਅਤੇ ਖਾ ਲਿਆ। ਤੁਸੀਂ ਵੀ ਇਹ ਜ਼ਰੂਰ ਬਣਾਉਣਾ। ਵੀਡੀਓ ਕੈਸੀ ਲੱਗੀ, ਤੁਹਾਨੂੰ ਪਸੰਦ ਆਈ ਹੋਈ ਹੋਗੀ ਤਾਂ ਲਾਈਕ ਕਰ ਦੇਣਾ ਅਤੇ ਬਹੁਤ ਸ਼ੁਕਰੀਆ। ਰੱਬ ਰਾਖਾ।